हेलो एवरीवन, वेलकम टू सही शॉर्टकट्स योर स्टडी बिकम्स ईजियर। पंजाब पब्लिक सर्विस कमीशन यानी कि PPSC वालों एक नवी इन्फॉर्मेशन जी आई है जी। सारी इन्फॉर्मेशन डिटेल इन्फॉर्मेशन आप इस वीडियो के देवांगे। पब्लिक नोटिस जो अनाउंस हो चुके हैं जी। मैं तुहानूं पहला इन्फॉर्मेशन दी सी कि नवीं पोस्टां जल्दी ही आउट होणगे ते पुरानी भर्ती जिन्नी भी निकली हुई है वो जल्दी ही जी हुण पूरी की जाऊगी। सारे दे एग्जाम जल्दी लए जाणगे ते नाल दी नाल उन्हां दी भर्ती नूं भी पूरा किया जाएगा। तो उहदे तहत ही जिहड़ा हैगा जी काम शुरू हो चुके हैं। सब तो पहला पंजाब पब्लिक सर्विस कमीशन के अंदर जिन्नियां पोस्टां निकलियां होईयां सीगियां जी उहदे विचों आपां ਤੁਹਾਨੂੰ ਦੱਸ ਰਹੇ ਹਾਂ ਜੀ ਕਿਹੜੀਆਂ ਪੋਸਟਾਂ ਦੇ ਜਿਹੜੇ ਐਗਜ਼ਾਮਸ ਹੈ ਉਹ ਅਨਾਉਂਸ ਹੋ ਚੁੱਕੇ ਨੇ। ਆਪਣੇ ਪਾਸ ਪਬਲਿਕ ਨੋਟਿਸ ਜਿਹੜਾ ਓਪਨ ਹੋਇਆ ਜੀ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਹੈਗਾ ਜੀ ਰਿਕਰੂਟਮੈਂਟ ਆਫ ਪੰਜਾਬ ਪੋਸਟਾਂ ਦਾ। ਪੰਜਾਬ ਪੋਸਟਾਂ ਆਫ ਸਬ ਡਿਵੀਜ਼ਨਲ ਇੰਜੀਨੀਅਰ ਇਨ ਦਾ ਡਿਪਾਰਟਮੈਂਟ ਆਫ ਵਾਟਰ ਸਪਲਾਈ ਐਂਡ ਸੈਨੀਟਾਈਜੇਸ਼ਨ ਗਵਰਨਮੈਂਟ ਆਫ ਪੰਜਾਬ। ਤੇ ਤੁਸੀਂ ਦੇਖ ਸਕਦੇ ਹੋ ਜੀ ਇਸ ਦਾ ਐਗਜ਼ਾਮ ਜਿਹੜਾ ਹੈ ਉਹ ਹੈਲਡ ਹੋਏਗਾ 14/6/2021 ਯਾਨੀ ਕਿ ਮੰਡੇ ਨੂੰ 14 ਜੂਨ 2021 ਨੂੰ। ਇਸ ਦਾ ਐਗਜ਼ਾਮ ਜਿਹੜਾ ਰੱਖਿਆ ਗਿਆ ਇਨ ਵੇਰੀਅਸ ਸੈਂਟਰਸ ਐਟ ਪਟਿਆਲਾ 11 ਵਜੇ ਤੋਂ ਲੈ ਕੇ 1 ਵਜੇ ਤੱਕ ਤੁਹਾਡਾ ਇਹ ਐਗਜ਼ਾਮ ਹੋਏਗਾ। 11 ਤੋਂ 1 ਵਜੇ ਤੱਕ ਇਹਦੀ ਟਾਈਮਿੰਗ ਰਹੇਗੀ। ਸੈਂਟਰ ਪਟਿਆਲਾ ਦੇ ਵਿੱਚ ਹੀ ਰਹਿਣਗੇ। ਬਾਕੀ ਤੁਹਾਡਾ ਕਿਹੜਾ ਸੈਂਟਰ ਹੋਏਗਾ ਐਗਜ਼ੈਕਟ ਤੁਹਾਡੇ ਉਹ ਐਡਮਿਟ ਕਾਰਡ ਤੇ ਲਿਖਿਆ ਹੋਏਗਾ। ਤੇ ਐਡਮਿਟ ਕਾਰਡ ਤੁਸੀਂ 9/6/2021 ਨੂੰ ਡਾਊਨਲੋਡ ਕਰ ਸਕਦੇ ਹੋ। 9 ਜੂਨ ਨੂੰ ਤੁਸੀਂ ਆਪਣੇ ਐਡਮਿਟ ਕਾਰਡ ਡਾਊਨਲੋਡ ਕਰ ਸਕਦੇ ਹੋ। ਵੈਬਸਾਈਟ ਇਹ ਹੈਗੀ ਜੀ, ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਆਪਣੇ ਐਡਮਿਟ ਕਾਰਡ ਡਾਊਨਲੋਡ ਕਰ ਸਕਦੇ ਹੋ। ਪੇਪਰ ਤੁਹਾਡਾ 14 ਜੂਨ ਨੂੰ ਰਹੇਗਾ। ਹਾਂਜੀ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਰਿਕਰੂਟਮੈਂਟ ਆਫ 2 ਪੋਸਟ ਆਫ ਅਸਿਸਟੈਂਟ ਮਿਊਨਸੀਪਲ ਇੰਜੀਨੀਅਰ ਮਕੈਨੀਕਲ ਇਨ ਮਿਊਨਸੀਪਲ ਕੌਂਸਲ ਨਗਰ ਪੰਚਾਇਤ ਇਨ ਦਾ ਡਿਪਾਰਟਮੈਂਟ ਆਫ ਲੋਕਲ ਗਵਰਨਮੈਂਟ ਆਫ ਪੰਜਾਬ। ਤਾਂ ਦੋ ਪੋਸਟ ਜਿਹੜੀ ਅਸਿਸਟੈਂਟ ਮਿਊਨਸੀਪਲ ਇੰਜੀਨੀਅਰ ਦੀ ਜਿਹੜੀ ਆਊਟ ਹੋਈਆਂ ਸੀ ਜੀ, ਉਸ ਦਾ ਐਗਜ਼ਾਮ ਡੇਟ ਵੀ ਆ ਚੁੱਕੀ ਹੈ। ਉਸ ਦਾ ਰਿਟਨ ਐਗਜ਼ਾਮ 15/6/2021 ਨੂੰ ਹੋਏਗਾ ਮੰਗਲਵਾਰ ਨੂੰ। ਪਟਿਆਲਾ ਦੇ ਵਿੱਚ ਹੀ ਇਸਦੇ ਸੈਂਟਰਸ ਰਹਿਣਗੇ ਤੇ 11 ਵਜੇ ਤੋਂ ਲੈ ਕੇ 1 ਵਜੇ ਤੱਕ ਵੀ ਇਹ ਤੁਹਾਡਾ ਐਗਜ਼ਾਮ ਹੋਏਗਾ। ਤੇ ਇਸ ਦਾ ਐਡਮਿਟ ਕਾਰਡ ਵੀ ਤੁਸੀਂ 9/6/2021 ਨੂੰ ਡਾਊਨਲੋਡ ਕਰ ਸਕਦੇ ਹੋ। ਤਾਂ ਪਹਿਲਾਂ ਜਿਹੜਾ ਆਪਾਂ ਦੇਖਿਆ ਸੀਗਾ ਜੀ ਉਸਦਾ ਪੇਪਰ 14 ਜੂਨ ਨੂੰ ਸੀ ਤੇ ਇਸ ਦਾ ਪੇਪਰ ਜਿਹੜਾ ਜੀ ਉਹ 15 ਜੂਨ ਨੂੰ ਹੈ ਜੀ। ਨੈਕਸਟ ਤੁਸੀਂ ਦੇਖ ਸਕਦੇ ਹੋ ਰਿਕਰੂਟਮੈਂਟ ਆਫ ਇਲੈਕਟ੍ਰੀਕਲ ਇੰਜੀਨੀਅਰ ਇਨ ਵੇਰੀਅਸ ਡਿਪਾਰਟਮੈਂਟ, ਜਿਹਦੇ ਵਿੱਚ ਅਸਿਸਟੈਂਟ ਕਾਰਪੋਰੇਸ਼ਨ ਇੰਜੀਨੀਅਰ ਲੋਕਲ ਗਵਰਨਮੈਂਟ ਡਿਪਾਰਟਮੈਂਟ ਦੇ ਵਿੱਚ 3 ਪੋਸਟ ਆਊਟ ਹੋਈਆਂ ਸੀ ਤੇ ਸਬ ਡਿਵੀਜ਼ਨਲ ਇੰਜੀਨੀਅਰ ਦੀਆਂ PWD B&R ਦੇ ਵਿੱਚ 3 ਪੋਸਟਾਂ ਆਊਟ ਹੋਈਆਂ ਸੀ। ਤੇ ਇਹਨਾਂ ਦਾ ਵੀ ਰਿਟਨ ਐਗਜ਼ਾਮ ਦੀ ਡੇਟ ਆ ਚੁੱਕੀ ਹੈ ਜੀ। ਇਸ ਦਾ ਪੇਪਰ 14 ਜੂਨ 2021 ਦਿਨ ਮੰਡੇ ਨੂੰ ਹੋਏਗਾ ਜੀ। ਤੇ ਪਟਿਆਲਾ ਦੇ ਵਿੱਚ ਹੀ ਇਸਦੇ ਸੈਂਟਰ ਰਹਿਣਗੇ ਤੇ ਇਹ ਵੀ ਪੇਪਰ 11 ਵਜੇ ਤੋਂ ਲੈ ਕੇ 1 ਵਜੇ ਤੱਕ ਹੋਏਗਾ ਜੀ। ਇਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਗਰ ਤੁਹਾਡੀ ਜਿਹੜੀ ਲਿਸਟ ਆਊਟ ਕੀਤੀ ਜਾਏਗੀ ਪ੍ਰੋਵੀਜ਼ਨਲ ਐਲੀਜੀਬਲ ਕੈਂਡੀਡੇਟਸ ਦੀ ਔਨ ਦਾ ਬੇਸਿਸ ਆਫ ਜੁਆਇੰਟ ਇਨਫੋਰਮੇਸ਼ਨ, ਉਹਦੇ ਵਿੱਚ ਅਗਰ ਤੁਹਾਡਾ ਰਜਿਸਟ੍ਰੇਸ਼ਨ ਨੰਬਰ ਵਗੈਰਾ ਕੁਝ ਗਲਤ ਹੈ, ਕੋਈ ਚੀਜ਼ ਤੁਹਾਨੂੰ ਜਿਹੜੀ ਹੈ ਉਹ ਸਹੀ ਨਹੀਂ ਲੱਗਦੀ ਆਪਣੀ ਉਸ ਦੇ ਵਿੱਚ, ਤਾਂ ਤੁਸੀਂ 3/6/2021 ਤਾਂ ਇਸ ਈਮੇਲ ਦੇ ਉੱਤੇ ਉਹਨਾਂ ਨੂੰ ਮੇਲ ਕਰ ਸਕਦੇ ਹੋ। ਉਸ ਦੇ ਵਿੱਚ ਅਗਰ ਤੁਹਾਡੇ ਕੋਈ ਰਜਿਸਟ੍ਰੇਸ਼ਨ ਨੰਬਰ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਹੈ ਜਾਂ ਕੋਈ ਯੂਨੀਕ ਨੰਬਰ ਦੇ ਅੱਗੇ ਤੁਹਾਡਾ ਰਜਿਸਟ੍ਰੇਸ਼ਨ ਨੰਬਰ ਮਿਸਿੰਗ ਹੈ ਤਾਂ ਉਸਦੇ ਰਿਗਾਰਡਿੰਗ ਤੁਸੀਂ 3/6/2021 ਨੂੰ ਇਸ ਜੀਮੇਲ ਤੇ ਆਪਣੀ ਕੋਈ ਵੀ ਕੁਐਰੀ ਜਿਹੜੀ ਆ ਉਹ ਦੇ ਸਕਦੇ ਹੋ। ਤੇ ਅਗਰ ਉਹ ਤੁਸੀਂ ਕੋਈ ਵੀ ਕੁਐਰੀ ਨਹੀਂ ਦਿੰਦੇ ਤਾਂ ਤੁਹਾਡੀ ਜੋ ਫਾਈਨਲ ਲਿਸਟ ਹੋਏਗੀ ਉਹਦੇ ਵਿੱਚ ਤੁਹਾਡਾ ਜੋ ਵੀ ਰਜਿਸਟ੍ਰੇਸ਼ਨ ਨੰਬਰ ਹੋਏਗਾ ਉਸ ਨੂੰ ਹੀ ਫਾਈਨਲ ਟ੍ਰੀਟ ਕੀਤਾ ਜਾਏਗਾ। ਤੇ ਇਹਨਾਂ ਪੋਸਟਾਂ ਦਾ ਐਡਮਿਟ ਕਾਰਡ ਵੀ 9/6/2021 ਨੂੰ ਆਊਟ ਕੀਤਾ ਜਾਏਗਾ। ਤਾਂ ਤੁਸੀਂ 9/6/2021 ਨੂੰ ਆਪਣਾ ਐਡਮਿਟ ਕਾਰਡ ਡਾਊਨਲੋਡ ਕਰ ਸਕਦੇ ਹੋ। ਹਾਂਜੀ, ਉਸ ਤੋਂ ਬਾਅਦ ਆ ਗਈ ਜੀ ਸਿਵਲ ਇੰਜੀਨੀਅਰ ਦੀ ਜਿਹੜੀ ਪੋਸਟਾਂ ਸੀਗੀਆਂ ਜੀ। ਸਿਵਲ ਇੰਜੀਨੀਅਰ ਦੀਆਂ ਇਨ ਵੇਰੀਅਸ ਡਿਪਾਰਟਮੈਂਟਸ ਦੇ ਵਿੱਚ ਸਬ ਡਿਵੀਜ਼ਨਲ ਇੰਜੀਨੀਅਰ ਦੀਆਂ ਤੁਸੀਂ ਦੇਖ ਸਕਦੇ ਹੋ ਵੇਰੀਅਸ ਡਿਪਾਰਟਮੈਂਟ ਦੇ ਵਿੱਚ ਪੋਸਟਾਂ ਆਊਟ ਹੋਈਆਂ ਸੀ। ਤੇ ਇਹਨਾਂ ਦਾ ਐਗਜ਼ਾਮ ਡੇਟ ਵੀ ਆ ਚੁੱਕੀ ਜੀ 15/6/2021 ਦਾ ਐਗਜ਼ਾਮ ਡੇਟ ਰਹੇਗੀ ਯਾਨੀ ਕਿ 15 ਜੂਨ। ਪਟਿਆਲਾ ਦੇ ਵਿੱਚ ਇਸਦੇ ਸੈਂਟਰਸ ਰਹਿਣਗੇ ਤੇ 11 ਵਜੇ ਤੋਂ ਲੈ ਕੇ 1 ਵਜੇ ਤੱਕ ਇਹ ਐਗਜ਼ਾਮ ਹੋਏਗਾ। ਤਾਂ ਟਾਈਮਿੰਗ ਸੇਮ ਹੀ ਰਹੇਗੀ ਜੀ। ਤੇ ਉਸੇ ਤਰ੍ਹਾਂ ਤੁਸੀਂ 3/6/2021 ਨੂੰ ਆਪਣੀ ਕੁਐਰੀ ਜਿਹੜੀ ਹੈ ਇਸ ਜੀਮੇਲ ਦੇ ਉੱਤੇ ਸੈਂਡ ਕਰ ਸਕਦੇ ਹੋ। ਤੇ ਇਸ ਦਾ ਜਿਹੜਾ ਐਡਮਿਟ ਕਾਰਡ ਹੈ ਉਹ ਤੁਸੀਂ 9/6/2021 ਨੂੰ ਡਾਊਨਲੋਡ ਕਰ ਸਕਦੇ ਹੋ। ਠੀਕ ਹੈ ਜੀ, PPSC ਦੇ ਅੰਡਰ ਨਿਕਲੀ ਹੋਈ ਵੇਰੀਅਸ ਰਿਕਰੂਟਮੈਂਟਸ ਤੇ ਉਹਨਾਂ ਰਿਕਰੂਟਮੈਂਟਸ ਦੀ ਜਿਹੜੀ ਐਗਜ਼ਾਮ ਡੇਟ ਹੈ ਅਨਾਊਂਸ ਹੋ ਚੁੱਕੀ ਹੈ। ਮੋਸਟਲੀ 14 ਜੂਨ, 2 ਐਗਜ਼ਾਮਸ ਦੀ 14 ਜੂਨ ਤੇ 2 ਦੀ 15 ਜੂਨ ਰੱਖੀ ਗਈ ਹੈ। ਆਪਣੇ ਐਡਮਿਟ ਕਾਰਡ ਤੁਸੀਂ ਸਾਰਿਆਂ ਦੇ 9/6 ਨੂੰ ਜਿਹੜੇ ਡਾਊਨਲੋਡ ਕਰ ਸਕਦੇ ਹੋ। ਤੇ ਐਡਮਿਟ ਕਾਰਡ ਦੇ ਉੱਤੇ ਤੁਹਾਡਾ ਪਟਿਆਲਾ ਦੇ ਵਿੱਚ ਐਗਜ਼ੈਕਟ ਸੈਂਟਰ ਕਿਹੜਾ ਰਹੇਗਾ ਤੁਹਾਡੇ ਐਡਮਿਟ ਕਾਰਡ ਦੇ ਉੱਤੇ ਹੀ ਮੈਂਸ਼ਨ ਕੀਤਾ ਜਾਏਗਾ। ਐਗਜ਼ਾਮ ਦੀ ਟਾਈਮਿੰਗ 11 ਵਜੇ ਤੋਂ ਲੈ ਕੇ 1 ਵਜੇ ਤੱਕ ਰਹੇਗੀ। ਤੇ ਇਹ ਸੀਗੀ ਜੀ ਆਫੀਸ਼ੀਅਲ ਇਨਫੋਰਮੇਸ਼ਨ ਰਿਕਰੂਟਮੈਂਟ ਦੇ ਰਿਗਾਰਡਿੰਗ। ਜਿਵੇਂ ਕਿ ਆਪਾਂ ਨੂੰ ਪਤਾ ਜੀ ਹੁਣ ਸਾਰੇ ਹੀ ਪੰਜਾਬ ਦੀ ਭਰਤੀ ਜਿਹੜੀ ਹੈ ਜਲਦੀ ਤੋਂ ਜਲਦੀ ਪੂਰੀ ਕੀਤੀ ਜਾਏਗੀ। ਤੇ ਉਹਦੇ ਅੰਡਰ ਜਿਹੜੀਆਂ ਬਹੁਤ ਸਾਰੇ ਰਿਕਰੂਟਮੈਂਟਸ ਜਿਹੜੀਆਂ ਆਊਟ ਹੋਈਆਂ ਸੀ PPSC ਦੇ ਅੰਡਰ, ਉਹਦੇ ਸਾਰੇ ਐਗਜ਼ਾਮ ਡੇਟਸ ਜਿਹੜੇ ਅਨਾਊਂਸ ਹੋ ਚੁੱਕੇ ਹਨ। 9/6 ਨੂੰ ਤੁਸੀਂ ਆਪਣੇ ਐਡਮਿਟ ਕਾਰਡ ਡਾਊਨਲੋਡ ਕਰ ਸਕਦੇ ਹੋ। ਤੇ ਇਹ ਸੀਗੀ ਜੀ ਆਫੀਸ਼ੀਅਲ ਇਨਫੋਰਮੇਸ਼ਨ। ਆਈ ਹੋਪ ਇਨਫੋਰਮੇਸ਼ਨ ਤੁਹਾਡੇ ਲਈ ਯੂਜ਼ਫੁਲ ਰਹੀ ਹੋਏਗੀ। ਪਲੀਜ਼ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜਿਨ੍ਹਾਂ ਨੇ ਵੀ ਇਹਨਾਂ ਪੋਸਟ ਦੇ ਲਈ ਅਪਲਾਈ ਕੀਤਾ ਹੋਇਆ ਉਹਨਾਂ ਤੱਕ ਇੰਪੋਰਟੈਂਟ ਇਨਫੋਰਮੇਸ਼ਨ ਪਹੁੰਚ ਸਕੇ। ਐਗਜ਼ਾਮ ਡੇਟਸ ਆ ਚੁੱਕੀਆਂ ਨੇ ਤੇ ਹੁਣ ਪੇਪਰ ਬਾਕੀ ਸਾਰੇ ਐਗਜ਼ਾਮਸ ਦੇ ਵੀ ਜਲਦੀ ਲਏ ਜਾਣਗੇ ਤੇ ਭਰਤੀ ਜਲਦੀ ਮੁਕੰਮਲ ਕੀਤੀਆਂ ਜਾਣਗੀਆਂ। ਤੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਜਿਸ ਨਾਲ ਤੁਹਾਨੂੰ ਆਉਣ ਵਾਲੀ ਸਾਰੀ ਲੇਟੈਸਟ ਵੀਡੀਓ ਦੀ ਅਪਡੇਟ ਟਾਈਮ ਸਿਰ ਤੇ ਸਭ ਤੋਂ ਪਹਿਲਾਂ ਮਿਲੇਗੀ। ਫੇਸਬੁੱਕ ਔਰ ਟੈਲੀਗ੍ਰਾਮ ਦੇ ਵਿੱਚ ਤੁਸੀਂ ਫੋਲੋ ਕਰ ਸਕਦੇ ਹੋ, ਉਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ ਮਿਲ ਜਾਏਗਾ। ਥੈਂਕ ਯੂ।